ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਥੰਬਨੇਲ ਦੇਖ ਹੀ ਲਿਆ ਸੀ ਕਿ ਅੱਜ ਅਸੀਂ ਆਪਣੇ ਲਈ ਇੱਕ ਬੱਟਰ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਵਧੀਆ ਹੈ। ਅਤੇ ਬਿਨਾਂ ਪੱਗ ਪਿੰਨ ਤੋਂ ਅਸੀਂ ਕਿਵੇਂ ਬੱਟ ਪਾਉਣੇ ਨੇਗੇ ਪੱਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਬਹੁਤ ਸੌਖਾ ਤਰੀਕਾ ਹੈ ਜੀ। ਸੋ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ 'ਤੇ ਲਾਈਕ ਕਰੋ, ਅਤੇ ਨਾਲੇ ਫੁੱਲ ਵੀਡੀਓ ਦੇਖਿਓ ਜੀ। ਅੱਧੀ ਅਧੂਰੀ ਨਾ ਦੇਖਣ ਤਾਂ ਸਮਝ ਨਹੀਂ ਪੈਣੀ ਤੁਹਾਨੂੰ। ਇੱਕ ਮੇਰੀ ਬੇਨਤੀ ਹੈ, ਅਸੀਂ ਤੁਹਾਨੂੰ ਪੂਰੀ ਦੱਸਾਂਗੇ ਕਿ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਦੋ ਲੜ ਹੁੰਦੇ ਨੇਗੇ ਪਹਿਲੇ ਲੜ ਦੇ ਵਿੱਚ ਖੁੱਲ੍ਹੀ ਸਾਈਡ, ਅਤੇ ਕੀ ਕਰਨਾ ਇਹਨੂੰ ਪੂਰਾ ਖਿਲਾਰ ਲੈਣਾ, ਖੋਲ੍ਹ ਲੈਣਾ ਅੱਖ ਤਿੱਕਰ। ਖੋਲ੍ਹਣ ਤੋਂ ਬਾਅਦ ਕੀ ਕਰਨਾ ਜੀ, ਲੜਾਂ ਨੂੰ ਥੱਲੇ ਉੱਤੇ ਵੱਲ ਨੂੰ ਇਕੱਠੇ ਕਰਨਾ, ਉੱਤੋਂ ਥੱਲੇ ਵੱਲ ਨੂੰ ਵੀ ਇਕੱਠਾ ਕਰਨਾ, ਜਿਸ ਤਰ੍ਹਾਂ ਵੀਡੀਓ 'ਚ ਦਿਖਾਇਆ ਜਾ ਰਿਹਾ। ਇਹ ਸਭ ਤੋਂ ਵਧੀਆ ਤਰੀਕਾ ਜੀ ਜ਼ਿਆਦਾ ਵੱਟ ਕ੍ਰੀਏਟ ਕਰਨ ਦਾ। ਪੂਣੀ ਜਮ੍ਹਾਂ ਸਿੰਪਲ ਕੀਤੀ ਹੋਈ ਹੈ, ਇਹਦੇ ਵਿੱਚ ਅਸੀਂ ਕੋਈ ਵੀ ਵਟਾਂ ਦੀ ਪੂਣੀ ਨਹੀਂ ਕੀਤੀ ਹੋਈ, ਠੀਕ ਹੈ ਜੀ। ਦੇਖ ਸਕਦੇ ਹੋ ਹਲਕੇ ਹਲਕੇ ਵਟਾਂ ਨੂੰ ਨਾ ਚੱਕ ਕੇ ਥੱਲੇ ਲੈ ਕੇ ਆਉਂਦੇ ਹੋਏ ਸੀ ਨੇ, ਉੱਤੋਂ ਥੱਲੇ ਲੈ ਕੇ ਆਉਂਦੇ ਹੋਏ ਸੀ ਨੇ, ਇਹਨੂੰ ਜਿਹੜਾ ਹੈਗਾ ਵੱਟ ਇਕੱਠੇ ਕਰ ਦੇਣੇ ਆ ਜੀ, ਠੀਕ ਹੈ। ਤੁਸੀਂ ਦੇਖ ਸਕਦੇ ਜੀ, ਸ਼ਾਇਦ ਮੈਨੂੰ ਲੱਗਦਾ ਮੇਰੇ ਕੈਮਰੇ ਦੇ ਵਿੱਚ ਵੀਡੀਓ ਪ੍ਰੋਪਰਲੀ ਤੁਹਾਨੂੰ ਨਹੀਂ ਦਿਸ ਰਹੀ ਹੋਣੀ, ਪਰ ਰਿਐਲਿਟੀ ਦੇ ਵਿੱਚ ਵੀਰੇ ਬਹੁਤ ਜ਼ਿਆਦਾ ਵੱਟ ਪੈਂਦੇ ਨੇਗੇ। ਜਿਵੇਂ ਕਿ ਇੱਕ ਸਾਈਡ 'ਤੇ ਤੁਹਾਨੂੰ ਫੋਟੋ ਨਜ਼ਰ ਆ ਰਹੀ ਹੋਵੇਗੀ, ਇਸ 'ਤੇ ਐਵੇਂ ਹੀ ਦੇਖੋ ਜੀ। ਉਦੋਂ ਬਾਅਦ ਕੀ ਕਰਨਾ, ਜੋ ਬੱਟ ਤੁਸੀਂ ਪਹਿਲਾਂ ਲੜ ਲਗਾ ਲਓ, ਉਦੋਂ ਹਲਕੇ ਹਲਕੇ ਜਿਹੜੇ ਸਾਡੇ ਲੜ ਨੇ ਉਹਨਾਂ ਨੂੰ ਥੱਲੇ ਕਰ ਲੈਣਾ ਬੱਟਾਂ ਨੂੰ, ਤਾਂ ਜੋ ਜਮ੍ਹਾਂ ਬਰੀਕ ਜਿਹਾ ਗੈਪ ਰਹਿ ਸਕੇ, ਠੀਕ ਹੈ ਜੀ। ਸੋ ਅਗਲਾ ਲੜ ਲਗਾਵਾਂਗੇ 105 ਕਰਦੇ ਹੋਏ, ਠੀਕ ਹੈ ਜੀ। ਬੇਸ ਜਿਹੜਾ ਜੀ ਜਮ੍ਹਾਂ ਸੌਖਾ ਬਣਿਆ ਹੋਇਆ, ਬਸ ਇਹ 1.5 ਮੀਟਰ ਕੇਸ ਕੀ ਹੈ ਜੀ। ਜੇ ਤੁਸੀਂ ਇਸਦਾ ਇਸ ਨੂੰ ਦੇਖਣਾ ਚਾਹੁੰਦੇ ਹੋ, ਇਸਦਾ ਤੁਸੀਂ ਲਿੰਕ ਉੱਤੇ ਆਈ ਬਟਨ 'ਤੇ ਜਾਂ ਚੈਨਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੇ। ਸੋ ਸਭ ਤੋਂ ਪਹਿਲਾਂ ਕੀ ਕਰਨਾ ਜੀ, ਹੁਣ ਦੂਸਰਾ ਲਗਾਉਣ ਲਈ, ਹੁਣ ਸਾਡੇ ਕੋਲ ਤੁਹਾਨੂੰ ਪਤਾ ਇੱਥੇ ਖੁੱਲ੍ਹਦੀ ਸਾਈਡ ਨੂੰ 2 ਪੱਲੇ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਕੀ ਕਰਨਾ, ਹਲਕਾ ਹਲਕਾ ਪਹਿਲੇ ਪੱਲੇ ਨੂੰ ਉੱਚਾ ਚੱਕਦੇ ਹੋਏ ਜਿਵੇਂ ਵੀਡੀਓ 'ਚ ਦਿਖਾਇਆ ਜਾ ਰਿਹਾ, ਉਵੇਂ ਇਕੱਠਾ ਕਰ ਲੈਣਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਵੱਟ ਬਣ ਜਾਂਦੇ ਨੇ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਪਿੰਚ ਕਰਕੇ ਜਿੱਥੇ ਤੁਸੀਂ ਇਹਨੂੰ ਲਗਾਉਣਾ ਚਾਹੁੰਦੇ ਹੋ ਜੀ, ਜਿੰਨੀ ਮਿਣਤੀ ਰੱਖ ਕੇ ਲੜਾ ਤੁਸੀਂ ਉਹਨੂੰ ਉੱਥੇ ਲਗਾ ਸਕਦੇ ਹੋ। ਪਰ ਹਾਂ, ਮੇਨ ਗੱਲ ਇਹ ਹੈ ਕਿ ਤੁਸੀਂ ਜਿਹੜਾ ਲੜਾਂ ਨੂੰ ਕੀ ਬਟਾਂ ਨੂੰ ਕੀ ਕਰਨਾ, ਇੱਕ ਵਾਰੀ ਉੱਤੇ ਨੂੰ ਵੀ ਕਰਨਾ ਹੈ ਅਤੇ ਥੱਲੇ ਨੂੰ ਵੀ ਇਹਨਾਂ ਨੂੰ ਖੋਲ੍ਹਣਾ ਹੈ, ਠੀਕ ਹੈ ਜੀ। ਤਾਂ ਇਹ ਬਿਲਕੁਲ ਹੀ ਬਰੀਕ ਬਟ ਰਹਿ ਸਕੇ। ਤੁਸੀਂ ਦੇਖ ਸਕਦੇ ਹੋ ਵੀ ਸਾਡੇ ਬਟ ਪੂਰੇ ਪ੍ਰੋਪਰਲੀ ਵਧੀਆ ਬਣੇ ਸੀਗੇ ਪਹਿਲੇ ਲੜ ਦੇ ਵਿੱਚ, ਠੀਕ ਹੈ ਜੀ। ਐਵੇਂ ਚੁੱਕਰ ਅਸੀਂ ਇਹ ਦੂਸਰੇ ਲੜ ਦੇ ਵਿੱਚ ਵੀ ਫੇਰਨਾ, ਠੀਕ ਹੈ ਜੀ। ਸੋ ਜੀ ਤੁਸੀਂ ਅੱਗੇ ਦੇਖ ਸਕਦੇ ਹੋ, ਇਹਦੇ ਬਾਅਦ ਅਸੀਂ ਸਾਡਾ ਤੀਸਰਾ ਲੜ ਲਗਾਵਾਂਗੇ। ਤੀਸਰੇ ਲੜ ਨੂੰ ਲਗਾਉਣ ਦਾ ਜਮੀ ਸੌਖਾ ਤਰੀਕਾ, ਜਿਵੇਂ ਕਿ ਅਸੀਂ ਦੂਜਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਗੈਪ ਰੱਖਦੇ ਹੋਏ ਸੀ ਲਗਾਉਣਾ ਹੈਗਾ। ਇਹ ਸੈਮੀ ਪਟਿਆਲਾ ਸ਼ੇਪ ਤੁਸੀਂ ਕਹਿ ਸਕਦੇ ਹੋ ਜੀ, ਇਹ ਪਟਿਆਲਾ ਸ਼ੇਪ ਪਿਓਰ ਨਹੀਂ ਹੈਗੀ, ਠੀਕ ਹੈ ਜੀ। ਅਤੇ ਇਹ ਤੋਂ ਬਾਅਦ ਕੀ ਕਰਨਾ, ਇਹ ਕੱਪੜੇ ਨੂੰ ਜਮ੍ਹਾਂ ਥੱਲੇ ਤੱਕ ਖੋਲ੍ਹ ਲਓ, ਅਤੇ ਥੱਲੇ ਤੱਕ ਖੋਲ੍ਹਣ ਤੋਂ ਬਾਅਦ ਜੀ ਤੁਸੀਂ ਇਹਨੂੰ ਕੀ ਕਰ ਲਓ, ਇਹਨੂੰ ਤੁਸੀਂ ਉਵੇਂ ਚੁੱਕਰੀ ਵੱਟ ਪਾਉਣੇ, ਇਕੱਠੇ ਕਰਦੇ ਹੋ ਹਲਕਾ ਹਲਕਾ ਕੱਪੜਾ, ਠੀਕ ਹੈ ਜੀ। ਇਹ ਬਹੁਤ ਹੀ ਸੌਖਾ ਅਤੇ ਕੁਇਕ ਢੰਗ ਹੈ, ਅਤੇ ਇਹਦੇ ਵਿੱਚ ਅਸੀਂ ਐਂ ਨਹੀਂ ਕਰਿਆ ਜੀ ਪੂਣੀ ਨੂੰ ਕਿ ਇੱਕ ਬਟਾ ਵਾਲੀ ਪੂਣੀ ਹੁੰਦੀ ਹੈ ਸੀ, ਇਹਦੇ ਵਿੱਚ ਉਹ ਨਹੀਂ ਕਰੀ। ਸਿੰਪਲ ਅਸੀਂ ਨੇ ਇਹਨੂੰ ਕੀ ਕਰਿਆ ਹੈਗਾ, ਸੁੱਕੀ ਪੱਗ ਲਈ ਹੈ ਉਹਦੀ ਪੂਣੀ ਕੀਤੀ ਹੈ ਜੀ, ਅਤੇ ਹੁਣ ਬੰਨਿਆ ਸਿਰਫ, ਠੀਕ ਹੈ ਜੀ। ਹੁਣ ਬੰਨ ਰਹੇ ਹਾਂ, ਮਤਲਬ ਇਹਨੂੰ ਅਸੀਂ ਨੇ ਇਸੇ ਤਰ੍ਹਾਂ ਇਕੱਠਾ ਕਰਕੇ ਵਿਚਾਂ ਨੂੰ ਲਗਾਉਣਾ ਜੀ, ਠੀਕ ਹੈ ਜੀ। ਅੱਛਾ, ਜਿਹੜੇ ਬਟ ਨੇ ਜੀ ਇਹਨਾਂ ਨੂੰ ਅਸੀਂ ਥੱਲੇ ਖਿੱਚਦੇ ਜਾਣਾ ਹੈਗਾ ਹਲਕਾ ਹਲਕਾ, ਜਾਂ ਫਿਰ ਤੁਸੀਂ ਉੱਤੇ ਨੂੰ ਵੀ ਖਿੱਚ ਕੇ ਕਰ ਸਕਦੇ ਹੋ ਕਿ ਤਾਂ ਜੋ ਸਾਡੇ ਜਿਹੜੇ ਬਟ ਨੇ ਬਰੀਕ ਬਣ ਸਕਣ, ਠੀਕ ਹੈ ਜੀ। ਇਹ ਗੱਲ ਦਾ ਖਾਸ ਧਿਆਨ ਰੱਖਣਾ ਅਤੇ ਪਿੰਚ ਪ੍ਰੋਪਰਲੀ ਕਰਨਾ, ਤਾਂ ਜੋ ਤੁਹਾਨੂੰ ਪੂਰਾ ਵਧੀਆ ਦੇਖ ਸਕੇ, ਠੀਕ ਹੈ ਜੀ। ਪੂਰਾ ਵਧੀਆ ਲੜ ਜਿਹੜਾ ਲੋਕ ਹੋ ਸਕੇ, ਪਿੰਚ ਕਰਨਾ ਮੇਨ ਹੀ ਢੰਗ ਇਹੀ ਹੁੰਦਾ ਜੀ। ਸੋ ਜੀ ਇਹ ਤੋਂ ਬਾਅਦ ਕੀ ਕਰਨਾ, ਜੇ ਤੁਸੀਂ ਤੀਜੇ ਲੜ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਾਈਡ ਤੋਂ ਸ਼ੇਪ ਬਾਹਰ ਕੱਢਣੀ ਹੈ ਜੀ, ਤਾਂ ਤੁਸੀਂ ਇਹਦੇ ਵਿੱਚ ਕੱਪੜਾ ਜਿਹੜਾ ਅਲੱਗ ਤੋਂ ਐਡ ਕਰ ਸਕਦੇ ਹੋ, ਠੀਕ ਹੈ ਜੀ। ਖੈਰ ਅਸੀਂ ਚੌਥੇ ਲੜ ਦੇ ਵਿੱਚ ਵੀ ਕਈ ਮੇਰੇ ਵੀਰ ਐਡ ਕਰਦੇ ਨੇ, ਮੈਂ ਇੱਥੇ ਚੌਥੇ ਲੜ ਦੇ ਵਿੱਚ ਐਡ ਕਰੂੰਗਾ ਜੀ, ਠੀਕ ਹੈ। ਅਤੇ ਪਿੱਛੋਂ ਪਿੰਚ ਕਰਨਾ ਨਹੀਂ ਭੁੱਲਣਾ ਜੀ, ਠੀਕ ਹੈ ਜੀ ਵੀਰੋ। ਇਹ ਤਾਂ ਦੇਖੋ ਜੀ ਬਿਨਾਂ ਪੱਗ ਪਿੰਨ ਤੋਂ ਅਸੀਂ ਨੇ ਬਟਾਂ ਨੂੰ ਜਿਹੜਾ ਹੈਗਾ ਥੋੜ੍ਹਾ ਪਾਉਣ ਦੀ ਕੋਸ਼ਿਸ਼ ਕਰੀ ਹੈ, ਕਿਉਂਕਿ ਪੱਗ ਪਿੰਨ ਨੂੰ ਇੱਕ ਫੇਰਨ ਦਾ ਢੰਗ ਹੁੰਦਾ ਹੈਗਾ, ਫੇਰਾ ਤਾਂ ਉਹ ਵੀ ਜਾਂਦਾ, ਪਰ ਕਈ ਮੇਰੇ ਵੀਰ ਕੀ ਕਰਦੇ ਉਹਨੂੰ ਸਿੱਧਾ ਫੇਰਨ ਲੱਗ ਜਾਂਦੇ ਨੇ। ਜੇ ਸਿੱਧਾ ਫਿਰੋਗੇ ਤਾਂ ਪੱਗ ਦੇ ਫਟਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਨੇ, ਠੀਕ ਹੈ ਵੀਰੇ। ਉਹਦੀ ਵੀ ਅਸੀਂ ਵੀਡੀਓ ਲੈ ਕੇ ਆਵਾਂਗੇ, ਪਰ ਜਿਹੜੇ ਬਿਗਨਰ ਵੀਰ ਨੇ ਉਹ ਇਹ ਵੀਡੀਓ ਨੂੰ ਦੇਖ ਕੇ ਬਟ ਪਾਉਣ ਸਿੱਖ ਸਕਦੇ ਨੇ ਜੀ। ਹੁਣ ਦੇਖੋ ਜੀ ਇੱਥੇ ਆਪਣੇ ਕੋਲ 50 ਜਿੰਨਾ ਇੱਕ ਕੱਪੜਾ ਹੈਗਾ, ਮੈਂ ਇੱਥੇ ਤੁਹਾਨੂੰ ਤੀਜੇ ਲੜ 'ਤੇ ਹੀ ਐਡ ਕਰਕੇ ਦਿਖਾ ਦਿੰਦਾ, ਚੌਥੇ ਲੜ 'ਤੇ ਨਹੀਂ ਐਡ ਕਰਕੇ ਦਿਖਾਉਂਦਾ। ਚੌਥੇ ਲੜ 'ਤੇ ਵੀ ਕਰ ਸਕਦੇ ਹੋ ਵੀਰੋ, ਪਰ ਕਈ ਵਾਰੀ ਕੀ ਹੁੰਦਾ ਹੈਗਾ ਨਾ, ਪ੍ਰੋਬਲਮ ਵੀ ਆ ਜਾਂਦੀ ਹੈ। ਪਰ ਮੈਂ ਸੋਚਿਆ ਸੀ ਪਹਿਲਾਂ ਇੱਥੇ ਚੌਥੇ ਲੜ 'ਤੇ ਕਰੂੰਗਾ, ਪਰ ਮੈਂ ਹੁਣ ਇੱਥੇ ਤੀਸਰੇ ਲੜ 'ਤੇ ਕਰ ਰਿਹਾ, ਠੀਕ ਹੈ ਵੀਰੋ। ਤੁਸੀਂ ਵੀ ਤੀਸਰੇ ਲੜ 'ਤੇ ਕਰ ਲਓ ਚਾਹੇ ਚੌਥੇ ਲੜ 'ਤੇ ਕਰ ਲਓ, ਕੋਈ ਚੱਕਰ ਨਹੀਂ। ਬਸ ਪ੍ਰੋਬਲਮ ਮੇਨ ਇਹ ਆਊਗੀ ਬਈ ਚੌਥਾ ਲੜ 5ਵੇਂ ਲੜ ਦਾ ਬੇਸ ਹੈ, ਤਾਂ ਕਰਕੇ ਉੱਥੇ ਥੋੜ੍ਹਾ ਜਿਹਾ ਦਿੱਕਤ ਕਈ ਵਾਰੀ ਆ ਜਾਂਦੀ ਹੈ ਵੀਰਾਂ ਨੂੰ।
ਕਿ ਕੱਪੜਾ ਉੱਥੇ ਕਿਵੇਂ ਰਹਿ ਜਾਂਦਾ ਤਾਂ ਕਰਕੇ ਦੇਖ ਸਕਦੇ ਜਦੋਂ ਬਟ ਬਹੁਤ ਵਧੀਆ ਪੈ ਚੁੱਕੇ ਨੇ ਅਤੇ ਹੁਣ ਜਮ੍ਹਾਂ ਬਰੀਕ ਜਿਹੇ ਹਲਕੇ ਹਲਕੇ ਠੀਕ ਹੈ ਜੀ। ਅਤੇ ਹੁਣ ਅਸੀਂ ਅਗਲਾ ਲੜ ਲਗਾਵਾਂਗੇ ਸਾਡਾ ਜਿਹੜਾ ਚੌਥਾ ਲੜ ਹੈਗਾ ਉਹਨੂੰ ਲਗਾਵਾਂਗੇ ਠੀਕ ਹੈ ਵੀਰੋ। ਹਾਂ ਜੇ ਤੁਸੀਂ ਇਹਦੇ ਵਿੱਚ ਤੁਸੀਂ ਚਾਹੁੰਦੇ ਹੋ ਵੀਰੇ ਅਸੀਂ ਪੱਗ ਦਾ ਮਤਲਬ ਕਿ ਬਟ ਹੋਰ ਪਾਉਣਾ ਚਾਹੁੰਦੇ ਹੈਗੇ ਤੁਸੀਂ ਇਸਦੇ ਵਿੱਚ ਬਾਜ਼ ਦੀ ਹੈਲਪ ਲਓ, ਪੱਗ ਪਿੰਨ ਦੀ ਹੈਲਪ ਨਾ ਲਓ ਜੇ ਤੁਸੀਂ ਬਿਗਨਰ ਹੋ ਠੀਕ ਹੈ। ਸੋ ਉਹੀ ਤਰੀਕਾ ਵਰਤਿਆ ਜੀ ਐਂਡ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕਰ ਠੀਕ ਹੈ ਜੀ, ਐਂਡ ਤੋਂ ਲੈ ਕੇ ਸ਼ੁਰੂ ਤੱਕ ਕਿਵੇਂ ਮਰਜ਼ੀ ਸਮਝ ਲਓ ਅਤੇ ਬਟਾਂ ਨੂੰ ਉਹੀ ਬਸ ਖਿਲਾਰ ਕੇ ਸਾਰਾ ਲੜ ਇਕੱਠਾ ਕਰ ਲੈਣਾ ਹੈਗਾ ਠੀਕ ਹੈ ਜੀ। ਦੇਖ ਸਕਦੇ ਹੋ ਜੀ ਪੱਗ ਬਿਲਕੁਲ ਸੁੱਕੀ ਆ ਠੀਕ ਹੈ ਜੀ, ਜਮ੍ਹਾਂ ਵੀ ਇਹਨੂੰ ਪਾਣੀ ਲਗਾਇਆ ਹੋਇਆ ਬਸ ਉੱਤੇ ਮੈਂ ਇਹਦੀ ਮੂੰਹ ਦੇ ਵਿੱਚ ਖੜਾ ਸੀਗਾ ਠੀਕ ਹੈ ਜੀ। ਇਸ ਤਰ੍ਹਾਂ ਹਲਕਾ ਹਲਕਾ ਨਾ ਅਸੀਂ ਉੱਤੇ ਵੱਲ ਨੂੰ ਲੜ ਨੂੰ ਚੱਕ ਪਏ ਜਾਣਾ ਠੀਕ ਹੈ ਜੀ। ਦੇਖੋ ਜੀ ਇਸ ਤਰ੍ਹਾਂ ਇਹਨਾਂ ਨੂੰ ਮਤਲਬ ਉੱਚੇ ਚੱਕ ਲਿਆ ਅਤੇ ਹਲਕੇ ਹਲਕੇ ਤੁਹਾਨੂੰ ਪਤਾ ਲੜ ਕ੍ਰੀਏਟ ਹੋਣ ਲੱਗ ਜਾਂਦੇ ਨੇਗੇ ਠੀਕ ਹੈ ਜੀ। ਜੇ ਤੁਹਾਨੂੰ ਇੱਥੇ ਨਹੀਂ ਵੀ ਦਿਸਦਾ ਕੋਈ ਗੱਲ ਨਹੀਂ, ਤੁਸੀਂ ਆਪਣੇ ਹੱਥ ਦੇ ਸਹਾਰੇ ਨਾਲ ਹੀ ਤੁਸੀਂ ਇਹਨੂੰ ਇਕੱਠੇ ਕਰ ਸਕਦੇ ਠੀਕ ਹੈ ਜੀ, ਕਿਉਂਕਿ ਇੱਥੇ ਦਿਸ ਮੈਨੂੰ ਪ੍ਰੋਪਰਲੀ ਨਹੀਂ ਰਿਹਾ ਸੀ। ਮੈਂ ਕਈ ਵਾਰੀ ਮੋਬਾਈਲ ਦੇ ਵਿੱਚ ਦੇਖਿਆ ਹੈਗਾ ਯੂਟਿਊਬ ਮੋਬਾਈਲ ਦੇ ਵਿੱਚ ਹੀ ਸ਼ੂਟ ਕਰਦਾ ਆਪਣੀ ਵੀਡੀਓ ਐਂਡ ਜਾਂ ਸ਼ੀਸ਼ੇ ਵਿੱਚ, ਕਈ ਵਾਰੀ ਲੜ ਜ਼ਿਆਦਾ ਖੁੱਲ੍ਹਾ ਹੋਣ ਕਰਕੇ ਨਹੀਂ ਦਿਸਦਾ ਵੀਰਾਂ ਨੂੰ। ਸੋ ਵੀਰੋ ਇਸ ਗੱਲ ਦੀ ਕੋਈ ਟੈਨਸ਼ਨ ਨਹੀਂ ਲੈਣੀ ਐਂਡ ਤੁਸੀਂ ਆਪਣਾ ਇਹ ਫੋਕਸ ਕਰਨਾ ਦਸਤਾਰ ਦੇ ਉੱਪਰ ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਲੜਾਂ ਨੂੰ ਉਹ ਵੀ ਇਹ ਟ੍ਰਿਕ ਯੂਜ਼ ਕਰਨੀ ਹੈ, ਹਲਕਾ ਹਲਕਾ ਖੋਲ੍ਹ ਦੇਣਾ ਹੈਗਾ ਠੀਕ ਹੈ ਜੀ, ਅਤੇ ਖੋਲ੍ਹ ਕੇ ਥੱਲੇ ਵੱਲ ਨੂੰ ਲੈ ਕੇ ਆਉਣੇ ਆ ਬਟਾਂ ਨੂੰ ਉੱਤੋਂ ਥੱਲੇ ਵੱਲ ਨੂੰ ਠੀਕ ਹੈ ਜੀ, ਤਾਂ ਜੋ ਸਾਡੀ ਜਿਹੜੀ ਪ੍ਰੋਪਰਲੀ ਸ਼ੇਪ ਇਹ ਆ ਸਕੇ ਅਤੇ ਬਟ ਪੂਰੇ ਘੈਂਟ ਪੈ ਸਕਣ। ਤੁਸੀਂ ਦੇਖ ਸਕਦੇ ਜੀ ਬਟ ਕਾਫੀ ਵਧੀਆ ਪੈ ਚੁੱਕੇ ਨੇ, ਕੈਮਰੇ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਆਈ ਥਿੰਕ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹੋਵੇਗਾ, ਪਰ ਰਿਐਲਿਟੀ ਵਿੱਚ ਕਾਫੀ ਵਧੀਆ ਜਿਹੜੇ ਆ ਬਟ ਪੈ ਗਏ ਸੀ ਠੀਕ ਹੈ ਜੀ, ਪੈ ਵੀ ਰਹੇ ਨੇ ਦੇਖ ਸਕਦੇ ਹੋ ਠੀਕ ਹੈ ਜੀ। ਬਸ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਨਾ ਮਤਲਬ ਤੁਸੀਂ ਇਸ ਤਰ੍ਹਾਂ ਮੰਨ ਲਓ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾਉਣ ਦੀ ਕੋਸ਼ਿਸ਼ ਕਰੋ ਠੀਕ ਹੈ ਜੀ। ਸੋ ਹੁਣ ਥੋੜ੍ਹਾ ਥੋੜ੍ਹਾ ਲੜਾਂ ਇਸ ਤਰ੍ਹਾਂ ਹਿਲਾਉਣਾ ਜ਼ਰੂਰੀ ਹੈ ਅਤੇ ਹੁਣ ਇਸ ਤੋਂ ਬਾਅਦ ਅਸੀਂ ਅਗਲਾ ਲੜ ਲਗਾਵਾਂਗੇ। ਅਗਲੇ ਲੜ ਨੂੰ ਜਿਹੜਾ ਸਾਡਾ ਲਾਸਟ ਲੜ ਹੋਵੇਗਾ ਉਹਨੂੰ ਲਾਉਣ ਦਾ ਸੇਮ ਢੰਗ ਹੈ ਜੀ ਠੀਕ ਹੈ। ਸੋ ਪੱਗ ਸਾਰੀ ਉਵੇਂ ਹੀ ਬੰਨੀ ਹੋਈ ਹੈ ਉਹ ਵੀ ਤਰੀਕੇ ਨਾਲ ਠੀਕ ਹੈ ਜੀ। ਸੋ ਹੁਣ ਅਗਲੇ ਲੜ ਨੂੰ ਲਗਾਵਾਂਗੇ। ਅਗਲੇ ਲੜ ਨੂੰ ਲਾਉਣ ਦਾ ਬਹੁਤ ਸੌਖਾ ਤਰੀਕਾ ਜੀ, ਸੇਮ ਉਹੀ ਤਰੀਕ ਟ੍ਰਿਕ ਵਰਤੀ ਹੈ ਜੇ ਤੁਹਾਡੀ ਪੂਣੀ ਖੁੱਲ੍ਹ ਜਾਂਦੀ ਉਹ ਤੁਹਾਨੂੰ ਪਤਾ ਕੀ ਕਰਨਾ ਹੈਗਾ ਠੀਕ ਹੈ ਜੀ। ਅੱਛਾ ਜੇ ਤੁਸੀਂ ਲੜਾਂ ਵਾਲੀ ਪੱਗ ਬਿਨਾਂ ਪੂਣੀ ਤਰਿਆਂ ਬੰਨਣਾ ਚਾਹੁੰਦੇ ਹੋ ਤਾਂ ਅਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੰਦਰ ਜਾ ਕੇ ਤੁਸੀਂ ਚੈਨਲ ਦੇ ਵਿੱਚ ਦੇਖ ਸਕਦੇ ਹੋ ਠੀਕ ਹੈ ਜੀ। ਜਿਹੜੇ ਮੇਰੇ ਵੀਰ ਚਾਹੁੰਦੇ ਨੇ ਅਸੀਂ ਸਾਫ਼ ਲੜ ਲਗਾਉਣਾ ਐਂਡ ਵਾਲਾ ਪੰਜਵਾਂ ਜਾਂ ਛੇਵਾਂ ਲੜ, ਉਹ ਕੀ ਕਰਨ ਵੀਰ ਸਾਫ਼ ਲਗਾ ਲਓ, ਨਹੀਂ ਤਾਂ ਅਸੀਂ ਜੇ ਬਟ ਪਾ ਕੇ ਲੈਣਾ ਬਟ ਇਸੇ ਤਰ੍ਹਾਂ ਹੀ ਪਾ ਸਕਦੇ ਹੋ ਠੀਕ ਹੈ ਵੀਰੋ। ਇਹ ਦੇਖੋ ਜੀ ਜ਼ਿਆਦਾ ਬਟ ਕ੍ਰੀਏਟ ਹੋ ਜਾਂਦੇ ਨੇਗੇ ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਇੱਥੇ ਬਟ ਸਾਡੇ ਕਾਫ਼ੀ ਪੈ ਚੁੱਕੇ ਨੇ। ਸੋ ਅਸੀਂ ਇਸ ਗੱਲ ਦਾ ਪੂਰਾ ਖਿਆਲ ਰੱਖਣਾ ਹੈਗਾ ਕਿ ਬਟ ਸਾਡੇ ਪੂਰੇ ਵਧੀਆ ਪੈਣ ਅਤੇ ਜੇ ਘੱਟ ਵੱਧ ਵੀ ਪੈ ਜਾਂਦੇ ਨੇਗੇ ਕੋਈ ਖਾਸ ਚੱਕਰ ਨਹੀਂ ਹੈਗਾ, ਤਾਂ ਫਿਰ ਵੀ ਜਿਹੜਾ ਪੱਗ ਪਿੰਨ ਮੇਰੇ ਵੀਰ ਵਰਤਦੇ ਨੇ ਬਿਗਨਰ ਉਹ ਨਾ ਇਹ ਕੰਮ ਕਰੋ ਕਿਉਂਕਿ ਉਹਨਾਂ ਨੂੰ ਪ੍ਰੋਪਰ ਟ੍ਰਿਕ ਨਹੀਂ ਪਤਾ। ਅਤੇ ਕਈ ਵਾਰੀ ਕੀ ਹੁੰਦਾ ਵੀਰਾਂ ਕੋਲ ਜੇ ਪੱਗ ਪਿੰਨ ਵੀ ਨਾ ਹੋਵੇ ਅਤੇ ਉਹ ਜੇ ਬਟਾਂ ਵਾਲੀ ਪੱਗ ਬੰਨਣੀ ਚਾਹੁੰਦੇ ਨੇ ਤਾਂ ਬਾਜ ਮੇਰੇ ਵੀਰਾਂ ਕੋਲ ਜ਼ਰੂਰ ਹੁੰਦਾ। ਜੇ ਬਾਜ ਵੀ ਨਹੀਂ ਹੈਗਾ ਜਿਸ ਤਰ੍ਹਾਂ ਮੈਂ ਹੱਥਾਂ ਦੀ ਮਦਦ ਨਾਲ ਤੁਹਾਨੂੰ ਕਰਕੇ ਦਿਖਾ ਰਿਹਾ ਉਵੇਂ ਤੁਸੀਂ ਬਟਾਂ ਨੂੰ ਜਿਹੜਾ ਪਾ ਸਕਦੇ ਹੋ ਠੀਕ ਹੈ ਜੀ। ਇੱਥੇ ਮੈਂ ਤੁਹਾਨੂੰ ਬਾਜ ਵੀ ਵਰਤ ਕੇ ਦਿਖਾਉਂਗਾ, ਮੈਂ ਦੋਵੇਂ ਤਰੀਕੇ ਨਾਲ ਵਰਤ ਕੇ ਦਿਖਾਉਂਗਾ। ਜਿਹੜੇ ਮੇਰੇ ਵੀਰ ਬਾਜ ਨਹੀਂ ਯੂਜ਼ ਕਰਦੇ ਉਹ ਬਿਨਾਂ ਬਾਜ ਤੋਂ ਇਸ ਤਰ੍ਹਾਂ ਸੈੱਟ ਕਰ ਸਕਦੇ ਹੋ ਠੀਕ ਹੈ ਜੀ। ਅਤੇ ਜਿਹੜੇ ਮੇਰੇ ਵੀਰ ਬਾਜ ਯੂਜ਼ ਕਰਦੇ ਨੇ ਉਹਨਾਂ ਨੂੰ ਵੀ ਮੈਂ ਦੱਸਦਾ ਕਿਵੇਂ ਅਸੀਂ ਯੂਜ਼ ਕਰਨਾ ਹਲਕਾ ਹਲਕਾ ਬਾਜ, ਕੁਛ ਨਹੀਂ ਕਰਨਾ ਜੀ ਬਾਜ ਨਾਲ, ਸਿਰਫ ਜਿੱਥੇ ਤੁਹਾਨੂੰ ਲੱਗਦਾ ਬਟ ਨਹੀਂ ਪਏ ਉੱਥੇ ਅਸੀਂ ਬਟ ਜ਼ਿਆਦਾ ਪਾ ਲੈਂਦੇ ਹਾਂ ਠੀਕ ਹੈ ਜੀ। ਲੜਾਂ ਨੂੰ ਉੱਤੇ ਥੱਲੇ ਕਰਕੇ ਜਿਵੇਂ ਮਰਜ਼ੀ ਪਾ ਸਕਦੇ ਹੋ ਠੀਕ ਹੈ ਜੀ। ਸੋ ਜੇ ਤੁਸੀਂ ਦੇਖ ਸਕਦੇ ਹੋ ਦਸਤਾਰ ਸ਼ੇਪ ਪੂਰੀ ਵਧੀਆ ਆਈ ਹੈ ਠੀਕ ਹੈ ਜੀ। ਦਸਤਾਰ ਦੀ ਸ਼ੇਪ ਨੂੰ ਦੇਖਦੇ ਹੋਏ ਇੰਸਟਾਗ੍ਰਾਮ 'ਤੇ ਫੋਲੋ ਕਰੋ ਅਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਜੀ। ਅਤੇ ਜੇ ਤੁਸੀਂ ਫੋਟੋ ਐਡੀਟਿੰਗ ਵਾਲਾ ਚੈਨਲ ਤੁਸੀਂ ਚਾਹੁੰਦੇ ਹੋ ਅਸੀਂ ਦੇਖਣਾ ਹੈਗਾ ਬਈ ਤਾਂ ਤੁਸੀਂ ਕੀ ਕਰੋ ਜੀ ਉੱਥੇ ਜਾ ਕੇ ਦੇਖ ਸਕਦੇ ਹੋ, ਮੇਰੇ ਡਿਸਕ੍ਰਿਪਸ਼ਨ ਬੋਕਸ ਵਿੱਚ ਤੁਹਾਨੂੰ ਮੈਂ ਲਿੰਕ ਦੇ ਦੂੰਗਾ ਠੀਕ ਹੈ ਜੀ। ਦੇਖੋ ਜਿਵੇਂ ਆਹ ਦੇਖੋ ਇੱਥੇ ਹੁਣ ਅਸੀਂ ਕੀ ਕਰਨਾ ਹੈਗਾ, ਸਾਡੇ ਕੋਲ ਕੀ ਹੈਗਾ ਜੀ ਉਹਦੇ ਨਹੀਂ ਪਏ ਹੋਏ ਹਲਕੇ ਹਲਕੇ ਆਪਾਂ ਇੱਥੇ ਪਾ ਦੇਣੇ ਆ ਅਤੇ ਹੁਣ ਇਹ ਦੋਵਾਂ ਦਾ ਕੀ ਕਰਨਾ ਜੀ ਜਿਵੇਂ ਥੋੜ੍ਹਾ ਜਿਹਾ ਆਪਣਾ ਸੈਂਟਰ ਜਿਹੜਾ ਕਰ ਲੈਣਾ ਹੈਗਾ ਠੀਕ ਹੈ ਜੀ। ਥੋੜ੍ਹਾ ਜਿਹਾ ਸੈਂਟਰ ਤੁਹਾਨੂੰ ਪਤਾ ਹੈਗਾ ਸਾਈਡ 'ਤੇ ਜਿਹੜਾ ਲੜ ਹੁੰਦਾ ਉਹਨੂੰ ਥੋੜ੍ਹਾ ਜਿਹਾ ਅੰਦਰ ਵੱਲ ਨੂੰ ਖਿਸਕਾ ਲੈਣਾ ਅਤੇ ਬਾਕੀ ਦਾ ਲੜ ਉਵੇਂ ਲਗਾ ਦੇਣਾ ਜੀ। ਦੇਖੋ ਇਸ ਤਰ੍ਹਾਂ ਦੀ ਸ਼ੇਪ ਕਾਫੀ ਸੋਹਣੀ ਆਈ ਹੈ।
ਸੋ ਹੁਣ ਇਹ ਤੋਂ ਬਾਅਦ ਅਸੀਂ ਆਪਣਾ ਲਾਸਟ ਸਟਾਰਟ ਲਗਾ ਕੇ ਦਸਤਾਰ ਨੂੰ ਸਮਾਪਤ ਕਰਾਂਗੇ ਜੀ। ਦੇਖ ਸਕਦੇ ਹੋ ਜੀ ਲਾਸਟ ਸਟਾਰਟ ਜਿਸ ਤਰ੍ਹਾਂ ਬਾਕੀ ਵੀਡੀਓ 'ਚ ਤੁਹਾਨੂੰ ਦਿਖਾਇਆ ਗਿਆ ਉਵੇਂ ਲਾਉਣਾ ਹੈਗਾ। ਇਹਦੇ 'ਚ ਕੋਈ ਅੱਡ ਦੋ ਤਰੀਕਾ ਨਹੀਂ ਵਰਤਿਆ ਹੋਇਆ, ਠੀਕ ਹੈ ਜੀ। ਕੀ ਕਰਨਾ ਜੀ, ਕੱਪੜੇ ਨੂੰ ਅਸੀਂ ਉੱਤੋਂ ਥੱਲੇ ਵੱਲ ਨੂੰ ਥੱਲੇ ਉੱਤੇ ਵੱਲ ਨੂੰ ਜਿਸ ਤਰ੍ਹਾਂ ਪੂਣੀ ਕਰਦੇ ਹਾਂ ਦਸਤਾਰ ਦੀ, ਉਹਨੂੰ ਉਸ ਤਰ੍ਹਾਂ ਲੈ ਕੇ ਆਉਣਾ, ਠੀਕ ਹੈ ਜੀ। ਉਸ ਤਰ੍ਹਾਂ ਲੈ ਕੇ ਆਉਣਾ। ਤੁਸੀਂ ਚਾਹੋ ਇੱਥੇ ਪੱਗ ਪਿੰਨ ਵਾਲਾ ਲੜ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਜੇ ਪੱਗ ਪਿੰਨ ਵਾਲਾ ਨਹੀਂ ਲਗਾਉਣਾ ਤੁਸੀਂ ਸਿੱਧਾ ਵੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਜੀ, ਠੀਕ ਹੈ ਜੀ। ਮੈਂ ਇੱਕ ਵਾਰ ਤੁਹਾਨੂੰ ਇੱਥੇ ਪੱਗ ਪਿੰਨ ਵਾਲਾ ਵੀ ਲਗਾ ਕੇ ਦਿਖਾਉਂਦਾ, ਇੱਕ ਵਾਰੀ ਮੈਂ ਤੁਹਾਨੂੰ ਸਿੰਪਲ ਵੀ ਲੱਗ ਰਿਹਾ ਹੁੰਦਾ, ਠੀਕ ਹੈ ਜੀ। ਜਿਸ ਤਰ੍ਹਾਂ ਥੰਬਨੇਲ ਵਿੱਚ ਲਗਾਇਆ ਗਿਆ ਸੀ ਸਿੰਪਲ ਲਗਾਇਆ ਸੀ ਉਹਦੇ ਵਿੱਚ, ਕਿਉਂਕਿ ਸਿੰਪਲ ਜਿਹੜਾ ਇਸ ਪੱਗ ਨੂੰ ਜ਼ਿਆਦਾ ਗ੍ਰੇਸ ਦਿੰਦਾ ਹੈਗਾ। ਪਰ ਜਿਹੜੇ ਮੇਰੇ ਵੀ ਪੱਗ ਪਿੰਨ ਵਾਲਾ ਲੜ ਜਿਹੜਾ ਜ਼ਿਆਦਾ ਪਸੰਦ ਕਰਦੇ ਨੇ, ਉਹ ਪੱਗ ਪਿੰਨ ਵਾਲਾ ਵੀ ਲਾ ਸਕਦੇ ਹੋ, ਠੀਕ ਹੈ ਜੀ। ਬਾਕੀ ਜਿਵੇਂ ਵੀਰੋ ਤੁਹਾਡੀ ਸ਼ੇਪ ਵਧੀਆ ਹੁੰਦੀ ਹੈ, ਵਧੀਆ ਜੀ। ਜਿਨ੍ਹਾਂ ਨੂੰ ਕੋਈ ਸ਼ੇਪ ਵਧੀਆ ਲੱਗਦੀ ਹੈ ਉਹ ਸਾਨੂੰ ਕਮੈਂਟ ਕਰਕੇ ਦੱਸ ਦਿਓ, ਅਸੀਂ ਉਸ ਤਰ੍ਹਾਂ ਲਗਾਵਾਂਗੇ। ਹੁਣ ਅਸੀਂ ਅਗਲਾ ਲੜ ਲਗਾਵਾਂਗੇ ਜੀ, ਮਤਲਬ ਕਿ ਦੂਸਰੇ ਤਰੀਕੇ ਨਾਲ। ਇਹ ਪਹਿਲਾ ਤਰੀਕਾ ਸੀਗਾ ਜੀ, ਉਸ ਤਰੀਕੇ ਬਸ ਅਸੀਂ ਇਹਨੂੰ ਵਿੱਚ ਪਾ ਰਹੇ ਹਾਂ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਦਸਤਾਰ ਥੋੜ੍ਹੀ ਜਿਹੀ ਪਹਿਲਾਂ ਸ਼ੇਪ ਜੀ ਮੈਂਟੇਨ ਕਰਕੇ, ਠੀਕ ਹੈ ਜੀ। ਜਿਸ ਸਾਨੂੰ ਕਈ ਵਾਰੀ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਵੀ ਇੱਥੇ ਰਹਿ ਜਾਂਦੀ ਹੈ, ਅਤੇ ਉਹਨੂੰ ਥੋੜ੍ਹਾ ਜਿਹਾ ਸੈੱਟ ਕਰ ਲੈਣਾ। ਅਤੇ ਇੱਕ ਵਾਰੀ ਕੱਚਾ ਜਿਹਾ ਲੜ ਲਗਾ ਕੇ ਦੇਖ ਲਿਆ ਕਰੋ, ਤਾਂ ਜੇ ਤੁਹਾਨੂੰ ਪਤਾ ਲੱਗ ਜੂ ਵੀ ਉਹ ਸਾਡੀ ਇੱਥੇ ਮਤਲਬ ਵੀ ਮੇਰੀ ਦਸਤਾਰ ਦੇ ਵਿੱਚ ਇੱਥੇ ਸਾਨੂੰ ਅੜਕਾਂ ਜੀ ਆ ਰਹੀ ਆ, ਉੱਥੋਂ ਨੂੰ ਹਲਕਾ ਜਿਹਾ ਸੈੱਟ ਕਰ ਲਿਆ, ਠੀਕ ਹੈ ਜੀ। ਸੋ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕੋਈ ਸਾਡੀ ਵੀਡੀਓ ਵਿੱਚ ਕਮੀ ਪੇਸ਼ੀ ਰਹਿ ਜਾਂਦੀ ਹੈ, ਅਸੀਂ ਉਹਨੂੰ ਅਗਲੀ ਵਾਰੀ ਠੀਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਠੀਕ ਹੈ ਵੀਰੋ। ਐਂਡ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਅਤੇ ਜੋ ਵੀ ਗਲਤੀਆਂ ਹੋਣਗੀਆਂ ਇਸ ਵੀਡੀਓ ਵਿੱਚ ਅਸੀਂ ਉਹਨੂੰ ਅਗਲੀ ਵੀਡੀਓ ਵਿੱਚ ਕਲੀਅਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਐਂਡ ਜਦੋਂ ਤੁਹਾਨੂੰ ਪੱਗ ਬੰਨ੍ਹਦੇ ਹੋਏ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਜਾ ਕੇ ਅਤੇ ਚੈਨਲ ਜਾਂ ਸਬਸਕ੍ਰਾਈਬ ਕਰਕੇ ਅਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜਿਵੇਂ ਵੀ ਵੀਰਾਂ ਦੀ ਡਿਮਾਂਡ ਹੋਊਗੀ ਮੈਂ ਉਸ 'ਤੇ ਵੀਡੀਓ ਜ਼ਰੂਰ ਲੈ ਕੇ ਆਊਂਗਾ, ਠੀਕ ਹੈ ਵੀਰੋ। ਸੋ ਤੁਸੀਂ ਇੱਕ ਜੇ ਚੈਨਲ ਸਬਸਕ੍ਰਾਈਬ ਕਰਨਾ ਹੈ ਐਡੀਟਿੰਗ ਵਾਲਾ, ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੀ, ਠੀਕ ਹੈ ਜੀ। ਤੁਹਾਨੂੰ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ, ਠੀਕ ਹੈ ਜੀ। ਜੇ ਤੁਹਾਡੀ ਕੋਈ 50 ਛੋਟੀ ਵੱਡੀ ਰਹਿ ਜਾਂਦੀ ਹੈ ਤੁਸੀਂ ਉਹਨੂੰ ਹਲਕਾ ਜਿਹਾ ਥੱਲੇ ਵੱਲ ਨੂੰ ਖਿੱਚ ਲੈਣਾ ਹੈਗਾ, ਠੀਕ ਹੈ ਜੀ। ਅਤੇ ਬਾਕੀ ਤੁਹਾਡੀ 50 ਹੈ ਜਿਹੜੀ ਸੈੱਟ ਆ ਜਾਊਗੀ, ਕਿਉਂਕਿ ਹਲਕੀ ਜਿਹੀ ਨਾ ਇਹਨੂੰ ਅਸੀਂ ਉੱਚੀ ਜਿਹੀ ਬੰਨ੍ਹਦੇ ਹੁੰਦੇ ਹਾਂ, ਵੱਡਾ ਵਾਲੀ ਪੱਗ ਜਦੋਂ ਬੰਨ੍ਹਣੀ ਹੁੰਦੀ ਹੈ, ਕਿਉਂਕਿ ਹਲਕੀ 50 ਕਾਫੀ ਸੋਹਣੀ ਸ਼ੇਪ ਹੁੰਦੀ ਹੈਗੀ। ਸੋਹਣੀ ਸ਼ੇਪ ਤਾਂ ਕੀ ਵੀਰੋ, ਖੈਰ ਸੋਹਣੀ ਲੱਗ ਸ਼ੇਪ ਦੇ ਵਿੱਚ ਤਾਂ ਇਹਦਾ ਕੋਈ ਮਹੱਤਵ ਨਹੀਂ ਹੁੰਦਾ, ਮਤਲਬ ਕਹਿੰਦਾ ਭਾਵੇ ਇਹਦਾ ਕੋਈ ਉਹ ਮੋਟਿਵ ਨਹੀਂ ਹੁੰਦਾ ਕਿ ਸਾਨੂੰ ਹਾਂਜੀ ਇਹਨੇ ਸ਼ੇਪ 50 ਦੇ ਵੀ, ਖੈਰ ਬੇਸ ਹੀ ਦਿੰਦਾ ਹੁੰਦਾ। ਸੋ ਕੋਈ ਗੱਲ ਨਹੀਂ ਵੀਰੋ, ਠੀਕ ਹੈ। ਐਂਡ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਦਾ ਤੁਸੀਂ ਸਾਨੂੰ ਦੱਸ ਦੇਣਾ, ਅਸੀਂ ਤਾਂ ਉਸ ਡਾਊਟ ਨੂੰ ਕਲੀਅਰ ਕਰਾਂਗੇ। ਐਂਡ ਤੁਹਾਨੂੰ ਜੇ ਪੱਗ ਬੰਨ੍ਹਦੇ ਹੋ ਕੋਈ ਪ੍ਰੋਬਲਮ ਆਵੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਅਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ 'ਤੇ ਫੋਲੋ ਕਰੋ। ਹਾਂਜੀ, ਹੁਣ ਜਿਹੜਾ ਸਾਡਾ ਦੱਸਿਆ ਸੀਗਾ ਕਿ ਪੱਗ ਪਿੰਨ ਦੀ ਥਾਂ 'ਚ ਅਸੀਂ ਬਾਜ਼ ਯੂਜ਼ ਕਰਨਾ, ਤਾਂ ਕਿਵੇਂ ਕਰਨਾ ਹੈ ਜੀ? ਜਿੱਥੇ ਇੱਥੇ ਤੁਹਾਨੂੰ ਲੱਗਦਾ ਵੀ ਬਟ ਨਹੀਂ ਪਏ, ਉੱਥੋਂ ਅਸੀਂ ਨੇ ਹਲਕਾ ਜਿਹਾ ਚੱਕ ਕੇ ਲੜ ਨੂੰ ਥੱਲੇ ਵੱਲ ਨੂੰ ਕਰ ਦੇਣਾ ਜਾਂ ਉੱਤੇ ਵੱਲ ਨੂੰ ਕਰ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਕਰੀਦਾ, ਕਿਉਂਕਿ ਮੈਂ ਇੱਥੇ ਘੱਟ ਯੂਜ਼ ਕੀਤੀ ਹੈ ਬਾਜ਼ ਨੂੰ, ਹੱਥ ਨਾਲ ਲਈ ਮੈਂ ਜ਼ਿਆਦਾ ਪਾ ਰਹੇ ਸੀਗੇ, ਤਾਂ ਕਰਕੇ ਤੁਸੀਂ ਦੇਖ ਸਕਦੇ ਬਟ ਕਾਫੀ ਹੱਦ ਤੱਕ ਪੈ ਚੁੱਕੇ ਸੀਗੇ। ਐਂਡ ਜੇ ਤੁਹਾਡੇ ਕੋਲ ਘੱਟ ਪੈਣ ਤਾਂ ਤੁਸੀਂ ਹਲਕੇ ਜਿਹੀ ਟ੍ਰਿਕ ਬਾਜ਼ ਦੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਪੂਰੀ ਚੈੱਕ ਕਰ ਲਓ, ਅਤੇ ਬਾਕੀ ਵੀਰੋ ਕਾਫੀ ਵਧੀਆ ਸ਼ੇਪ ਆ ਚੁੱਕੀ ਹੈ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਬਾਕੀ ਸਾਰੀ ਸ਼ੇਪ ਓਕੇ ਹੈ। ਹੁਣ ਬਸ ਇੱਕ ਕੰਮ ਨਹੀਂ, ਓਕੇ ਸਬਸਕ੍ਰਾਈਬ ਕਰਨ ਵਾਲਾ ਸਬਸਕ੍ਰਾਈਬ ਕਰੋ ਜੀ, ਅਤੇ ਜੇ ਕੋਈ ਕੁਐਸਚਨ ਹੋਵੇ ਇੰਸਟਾਗ੍ਰਾਮ 'ਤੇ ਪੁੱਛੋ। ਸੋ ਮਿਲਾਂਗੇ ਜੀ ਜਲਦ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।